ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਆਮ ਆਦਮੀ ਪਾਰਟੀ ਦਾ ਸਾਰੇ ਦੇਸ਼ ਦੇ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ, ਇਸੇ ਕਰਕੇ ਜੋ ਵੀ ਪੈਂਤੜਾ ਆਮ ਆਦਮੀ ਪਾਰਟੀ ਵੱਲੋਂ ਖੇਡਿਆ ਜਾਂਦਾ ਉਸ ਤੇ ਹੀ ਪੁੱਠਾ ਪੈਂਦਾ ਦਿਖਾਈ ਦਿੰਦਾ। ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰੀ ਤਰ੍ਹਾਂ ਖਿਲਾਰਾ ਪੈ ਚੁੱਕਾ ਹੈ ਅਤੇ ਹੁਣ ਦਿੱਲੀ ਦੇ ਵਿੱਚ ਵੀ ਕੁਝ ਅਜਿਹਾ ਹੀ ਹੁੰਦਾ ਦਿਖਾਈ ਦੇ ਰਿਹਾ। ਦਰਅਸਲ ਦਿੱਲੀ ਵਿਧਾਨ ਸਭਾ ਦੇ ਵਿੱਚ ਕੇਜਰੀਵਾਲ ਸਰਕਾਰ ਨੇ ਇੱਕ ਮਤਾ ਲਿਆਂਦਾ ਸੀ ਜਿਸ ਦੇ ਵਿੱਚ 84 ਕਤਲੇਆਮ ਨੂੰ ਲੈ ਕੇ ਰਾਜੀਵ ਗਾਂਧੀ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ ਅਤੇ ਉਹਨਾਂ ਤੋਂ ਭਾਰਤ ਰਤਨ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ। ਇਸ ਰੈਜ਼ੋਲੂਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਖਿਲਰਦੀ ਦਿਖਾਈ ਦੇ ਰਹੀ ਹੈ। ਅਲਕਾ ਲਾਂਬਾ ਦੇ ਅਸਤੀਫੇ ਦੀ ਗੱਲ ਇੱਥੇ ਚੱਲ ਰਹੀ ਹੈ, ਪਰ ਇਸ ਸਭ ਦੇ ਵਿੱਚ DSGMC ਦੇ ਕਾਰਜਕਾਰੀ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਕੇਜਰੀਵਾਲ ਸਰਕਾਰ ਤੇ ਵੱਡਾ ਹੱਲਾ ਬੋਲਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਕੇਜਰੀਵਾਲ ਦਾ ਦੋਹਰਾ ਚਿਹਰਾ, ਦੋਗਲਾ ਚਿਹਰਾ ਨੰਗਾ ਹੋ ਚੁੱਕਿਆ ਹੈ। ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਕਾ ਇਹ ਚਿਹਰਾ ਬੇਨਕਾਬ ਹੁਆ ਹੈ। ਕਿਸ ਤਰ੍ਹਾਂ ਸੇ ਉਹ ਗਿਰਗਿਟ ਕੀ ਤਰ੍ਹਾਂ ਰੰਗ ਬਦਲਤੇ ਹੈ। ਸਾਰਾ ਦਿਨ ਸਿੱਖੋ ਕੋ ਇਨਸਾਫ ਦਿਲਾਨੇ ਕੀ ਬਾਤ ਕਰਤੇ ਹੈ, ਕਹਤੇ ਹੈ ਮੈਂ 1984 ਕੇ ਕਾਤਲੋਂ ਕੋ ਸਜ਼ਾ ਦਿਲਵਾਨਾ ਚਾਹਤਾ ਹੂੰ, ਪਰ ਵਿਧਾਨ ਸਭਾ ਕੇ ਅੰਦਰ ਪਾਰਿਤ ਕੀਆ ਜਾਤਾ ਹੈ, ਇਹ ਰੈਜ਼ੋਲੂਸ਼ਨ ਲਾਇਆ ਜਾਤਾ ਹੈ ਕਿ ਰਾਜੀਵ ਗਾਂਧੀ ਜੋ 1984 ਕਾ ਕਾਤਿਲ ਹੈ ਉਸਸੇ ਭਾਰਤ ਰਤਨ ਵਾਪਸ ਲਿਆ ਜਾਏ। ਸਪੀਕਰ ਉਸ ਸੰਕਲਪ ਕੋ ਪੜ੍ਹਤੇ ਹੈ, ਮੈਂਬਰ ਉਸਕਾ ਹਾਂ ਕਰਤੇ ਹੈ, ਸਪੀਕਰ ਯੇ ਬੋਲਤੇ ਹੈ ਸੰਕਲਪ ਪਾਸ ਹੁਆ, ਹਾਂ ਪੱਖ ਕੀ ਜੀਤ ਹੋਈ, ਹਮ ਪਕਸ਼ ਕੀ ਜੀਤ ਹੋਈ। ਯੇ ਸਭ ਕੁਛ ਹੋਣੇ ਕੇ ਬਾਅਦ ਜਬ ਅਰਵਿੰਦ ਕੇਜਰੀਵਾਲ ਕੋ ਕਾਂਗਰਸ ਸੇ ਡਾਂਟ ਪੜਤੀ ਹੈ, ਗਾਂਧੀ ਪਰਿਵਾਰ ਸੇ ਡਾਂਟ ਪੜਤੀ ਹੈ, ਤੋ ਕਿਆ ਕਰਤੇ ਹੈ, ਜਿਸਨੇ ਹਮਾਰੇ ਲਈ ਅਹਾ ਕਾ ਨਾਰਾ ਮਾਰਾ ਥਾ ਉਨਕੋ ਪਾਰਟੀਓ ਸੇ ਬਾਹਰ ਨਿਕਾਲਾ ਜਾ ਰਹਾ ਹੈ। ਅਲਕਾ ਲਾਂਬਾ ਸੇ ਰਿਜ਼ਾਈਨ ਦਿਆ ਜਾ ਰਹਾ ਹੈ, ਪਤਾ ਲਗਾ ਜਮਿਆ ਕੇ ਖਿਲਾਫ ਵੀ ਕਾਰਵਾਈ ਕਰਨੇ ਜਾ ਰਹੇ ਹੈ। ਇਹ ਐਸਾ ਦੋਗਲਾ ਚਿਹਰਾ ਹੈ ਅਰਵਿੰਦ ਕੇਜਰੀਵਾਲ। ਦਿੱਲੀ ਕੇ ਲੋਕ ਅਲਕਾ ਲਾਂਬਾ ਜਾਂ ਜਰਨੈਲ ਸਿੰਘ ਕੋ ਨਹੀਂ ਬਲਕਿ ਤੇਰੇ ਕੋ ਦਿੱਲੀ ਸੇ ਬਾਹਰ ਕਰੇਂਗੇ। ਅਰਵਿੰਦ ਕੇਜਰੀਵਾਲ ਜੈਸੇ ਮੁੱਖ ਮੰਤਰੀ ਕੋ ਵਿਧਾਨ ਸਭਾ ਸੇ ਬਾਹਰ ਕਰੇਂਗੇ, ਦੇਸ਼ ਸੇ ਬਾਹਰ ਕਰੇਂਗੇ। ਐਸਾ ਦੋਗਲਾ ਚਿਹਰਾ ਜੋ ਕਾਤਲੋਂ ਕੇ ਸਾਥ ਜਾ ਕੇ ਖੜਾ ਹੋ ਗਿਆ, ਔਰ ਅਗਰ ਹਮਾਰੇ ਲਈ ਕਿਸਨੇ ਇਨਸਾਫ ਕੀ ਬਾਤ ਕੀ ਉਸਕੋ ਪਾਰਟੀ ਸੇ ਬਾਹਰ ਨਿਕਾਲਨੇ ਕਾ ਰਸਤਾ ਦਿਖਾ ਦਿਆ। ਆਜ ਦੇਸ਼ ਕੇ ਔਰ ਦਿੱਲੀ ਕੇ ਲੋਗੋ ਕੋ ਸੱਚ ਪਤਾ ਚਲਾ, ਪੰਜਾਬ ਕੇ ਲੋਗੋ ਕੋ ਸੱਚ ਪਤਾ ਚਲਾ ਕਿ ਕਿਤਨਾ ਧੋਖੇਬਾਜ਼ ਔਰ ਦੋ ਚਿਹਰੋਂ ਵਾਲਾ ਅਰਵਿੰਦ ਕੇਜਰੀਵਾਲ ਥਾ। ਪੰਜਾਬ ਮੇਂ ਕੁਛ ਬੋਲਤਾ ਥਾ, ਦਿੱਲੀ ਮੇਂ ਕੁਛ ਬੋਲਤਾ ਥਾ, ਔਰ ਆਜ ਸੱਚਾਈ ਉਸਕੀ ਸਭ ਕੇ ਸਾਹਮਣੇ ਆ ਗਈ। ਦਰਅਸਲ ਦਿੱਲੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇੱਕ ਰੈਜ਼ੋਲੂਸ਼ਨ ਲਿਆਂਦਾ ਗਿਆ ਜਿਸ ਦੇ ਵਿੱਚ 84 ਦੇ ਕਤਲੇਆਮ ਨੂੰ ਇੱਕ ਨਰਸੰਹਾਰ ਦਾ ਨਾਂ ਦਿੱਤਾ ਗਿਆ, ਉਸ ਨੂੰ ਲੈ ਕੇ ਮਤਾ ਪਾਸ ਕੀਤਾ ਜਾਣਾ ਸੀ। ਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਸੋਮਨਾਥ ਭਾਰਤੀ ਨੇ ਉਸ ਦੇ ਵਿੱਚ ਕੁਝ ਐਡੀਸ਼ਨ ਕੀਤੀ, ਕੁਝ ਲਾਈਨ ਲਿਖੀ ਕਿ ਰਾਜੀਵ ਗਾਂਧੀ ਨੂੰ ਜ਼ਿੰਮੇਵਾਰ ਹੋਣ ਦੇ ਨਾਤੇ ਉਹਨਾਂ ਤੋਂ ਭਾਰਤ ਰਤਨ ਵਾਪਸ ਲਿਆ ਜਾਣਾ ਚਾਹੀਦਾ। ਬਸ ਇਸੇ ਨੂੰ ਲੈ ਕੇ ਹੀ ਇਹ ਸਾਰਾ ਰੌਲਾ ਪੈ ਗਿਆ ਅਤੇ ਉਸ ਤੋਂ ਬਾਅਦ ਅਲਕਾ ਲਾਂਬਾ ਨੇ ਉੱਥੋਂ ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰ ਦਿੱਤਾ। ਕਿਹਾ ਜਾਣ ਲੱਗਾ ਕਿ ਅਲਕਾ ਲਾਂਬਾ ਇਸ ਗੱਲ ਦੇ ਪੱਖ ਵਿੱਚ ਨਹੀਂ ਹੈ ਕਿ ਰਾਜੀਵ ਗਾਂਧੀ ਕੋਲੋਂ ਭਾਰਤ ਰਤਨ ਵਾਪਸ ਲਿਆ ਜਾਣਾ ਚਾਹੀਦਾ ਹੈ, ਪਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਇਹ ਖਬਰਾਂ ਆਈਆਂ ਕਿ ਅਲਕਾ ਲਾਂਬਾ ਦਾ ਅਸਤੀਫਾ ਕੇਜਰੀਵਾਲ ਨੇ ਮੰਗ ਲਿਆ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਨਹੀਂ ਦਿੱਤਾ। ਪਰ ਇਸ ਤੋਂ ਬਾਅਦ ਬਿਲਕੁਲ ਉਲਟ ਸਥਿਤੀ ਬਣਦੀ ਦਿਖਾਈ ਦਿੱਤੀ। ਬਾਅਦ ਵਿੱਚ ਇਹ ਖਬਰਾਂ ਚੱਲੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਹਿਣਾ ਹੈ ਕਿ ਭਾਰਤ ਰਤਨ ਵਾਪਸ ਲੈਣ ਵਾਲੀ ਗੱਲ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਕੀਤੀ ਹੀ ਨਹੀਂ ਹੈ। ਸੋਮਨਾਥ ਭਾਰਤੀ ਨੇ ਇੱਕ ਲਾਈਨ ਆਪਣੇ ਕੋਲ ਇਹ ਲਿਖੀ ਜ਼ਰੂਰ ਸੀ, ਪਰ ਵਿਧਾਨ ਸਭਾ ਦੇ ਵਿੱਚ ਜੋ ਮਤਾ ਪਾਸ ਕੀਤਾ ਗਿਆ ਉਸ ਦੇ ਵਿੱਚ ਭਾਰਤ ਰਤਨ ਵਾਪਸ ਲੈਣ ਦੀ ਗੱਲ ਨਹੀਂ ਸੀ। ਇਹ ਗੱਲਾਂ ਕਰਦੇ ਬਾਅਦ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬੁਲਾਰੇ ਇਹ ਸਭ ਗੱਲਾਂ ਕਰਦੇ ਮੀਡੀਆ ਦੇ ਸਾਹਮਣੇ ਦਿਖਾਈ ਦਿੱਤੇ। ਇਹ ਸਭ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਕੇਜਰੀਵਾਲ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਇਸ ਲਈ ਲੈ ਰਿਹਾ ਹੈ ਕਿਉਂਕਿ ਕਿਹਾ ਜਾ ਰਿਹਾ ਹੈ ਕਿ ਰਾਜੀਵ ਗਾਂਧੀ ਕੋਲੋਂ ਭਾਰਤ ਰਤਨ ਵਾਪਸ ਲੈਣ ਦੇ ਪੱਖ ਵਿੱਚ ਆਮ ਆਦਮੀ ਪਾਰਟੀ ਵੀ ਨਹੀਂ ਹੈ ਕਿਉਂਕਿ ਉਹਨਾਂ ਨੇ ਇਸ ਦੇ ਪਿੱਛੇ ਇਹ ਤਰਕ ਦਿੱਤਾ ਹੈ ਕਿ ਜੋ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਹੈ ਉਸ ਨਾਲ ਅਜਿਹਾ ਉਸ ਦੇ ਖਿਲਾਫ ਅਜਿਹੇ ਮਤੇ ਪਾਸ ਨਹੀਂ ਕੀਤੇ ਜਾਣੇ ਚਾਹੀਦੇ। ਪਰ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਇਹ ਸਭ ਗੱਲਾਂ ਇਸ ਲਈ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਆਮ ਆਦਮੀ ਪਾਰਟੀ ਕਾਂਗਰਸ ਪੱਖੀ ਹੋ ਚੁੱਕੀ ਹੈ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨਾਲ ਗੱਠਜੋੜ ਹੋਣਾ ਹੈ, ਇਸੇ ਕਰਕੇ ਕਾਂਗਰਸ ਦੇ ਨਾਲ ਘਿਓ ਖਿਚੜੀ ਹੋਣ ਕਰਕੇ ਇਹਨਾਂ ਨੇ ਅਜਿਹਾ ਮਤਾ ਵਾਪਸ ਲੈ ਲਿਆ ਅਤੇ ਆਪਣੀ ਗੱਲ ਤੋਂ ਮੁੱਕਰਦੀ ਆਮ ਆਦਮੀ ਪਾਰਟੀ ਇੱਥੇ ਦਿਖਾਈ ਦੇ ਰਹੀ ਹੈ। ਪਰ ਫਿਲਹਾਲ ਇਸ ਸਭ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਵੀ ਖਿਲਰਦੀ ਦਿਖਾਈ ਦੇ ਰਹੀ ਹੈ। ਕੋਈ ਲੀਡਰ ਕਿਸੇ ਪਾਸੇ ਜਾਂਦਾ ਹੈ ਅਤੇ ਦੂਜਾ ਲੀਡਰ ਉਸ ਆਪਣੀ ਗੱਲ ਤੋਂ ਮੁੱਕਰਦਾ ਹੋਇਆ ਦਿਖਾਈ ਦਿੰਦਾ। ਪਰ ਇਸ ਸਭ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਵਿੱਚ ਉਲਝਣ ਵਾਲੀ ਸਥਿਤੀ ਬਣੀ ਹੋਈ ਹੈ ਕਿ ਕੌਣ ਕਿਸ ਦੇ ਪੱਖ ਵਿੱਚ ਹੈ ਅਤੇ ਕੌਣ ਕਿਸ ਦੇ ਪੱਖ ਵਿੱਚ ਹੈ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਇਕਾਈ ਹੁਣ ਕਾਂਗਰਸ ਪਾਰਟੀ ਦੇ ਨਾਲ ਰਲ ਚੁੱਕੀ ਹੈ? ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਹੋਣ ਕਰਕੇ ਇਹਨਾਂ ਨੇ ਆਪਣਾ ਰੈਜ਼ੋਲੂਸ਼ਨ ਜੋ ਮਤਾ ਪਾਸ ਕੀਤਾ ਸੀ ਉਸ ਤੋਂ ਆਮ ਆਦਮੀ ਪਾਰਟੀ ਪਲਟ ਗਈ ਹੈ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਗੱਲਾਂ ਦਾ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਾਇਆ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ ਪੰਜਾਬ ਟੀਵੀ ਨਿਊਜ਼ ਚੈਨਲ ਪਸੰਦ ਆਉਂਦਾ ਹੈ ਤਾਂ ਇਸ ਨੂੰ ਯੂਟਿਊਬ ਤੇ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਤੁਹਾਡੇ ਤੱਕ ਨਿਰਪੱਖਤਾ ਦੇ ਨਾਲ ਪਹੁੰਚਾਉਂਦਾ ਰਹਾਂਗਾ। ਤੁਸੀਂ ਬਣੇ ਰਹੋ ਦਾ ਪੰਜਾਬ ਟੀਵੀ ਦੇ ਨਾਲ। ਧੰਨਵਾਦ ਕਰਾਂਗਾ ਜਸਟਿਸ ਐਸ ਮੁਰਲੀਧਰਨ।
अध्यक्ष जी ना ही मैं धनवाद करा माता जगदीश कौर जी का सरदार एच एस फुलका साहब का जिन्होंने अपनी विधायकी की लीडर ऑफ अपोजिशन की कुर्सी की परवाह नहीं की तो लड़ाई लड़ वापस अपनी जगह पर पहुँच गए। मैं वो सारे सिख गैर सिख नेतावान का भी धन्यवाद करा जिन्होंने इस मसले को इस मसले को टाइम टाइम पर चक्या। मैं सारे पत्रकारों का एक उस बंदे का जिसने थोड़ा जहा भी इस मसले को रेज करने वास्ते एफर्ट किए सब का धन्यवाद करता अपने पूरे इलाके के जो विक्टिम से परिवार ने उन्हें सब का। पर देखिए अच्छ कुछ फैक्ट इस सदन के सामने रखना चाहवागा एक एक गल जो मैं कहाँगा हर चीज़ की दलील मैं देवगा जो कोर्ट के ऑर्डर हो गए जो कमीशन की रिपोर्ट होगी वो सामने रख के मैं गल करा। अध्यक्ष जी 34 साल तो मैं देखता सी एक सैकेंड क्लास सिटीजन होने का एक सुथेलेपन का व्यवहार जहा लगता इस देश के कम्यूनिटी में जो मैं खुले तौर पर कह सकता पर कुछ सूरत हम बदलना शुरू हुई है। सूरत किमें बदलना शुरू हुई है अध्यक्ष जी 1984 में जो कतलेआम होया बड़ी सोहनी किसी ने लाइन कही है नजर वालों को तो हिंदू और मुसलमान नजर आता है हम गुरु नानक के बच्चे हैं हमें हर शख्स में इंसान नजर आता है। एक पिता एक के हम मारक तू मेरा गुरहाई यह संदेश इस मार्ग पर चलन वाले की किया गया उन्होंने दिला घर कट कट के सड़कों से जला के मैं उस गल में जावा ही नहीं अध्यक्ष जी मेरे बड़े सारे साथियों ने बहुत सारे मिसाल दी सारी दुनिया जानती है कि 34 साल पहले दिल्ली की सड़कों पर की वापरिया। पर अज आप जिस चीज़ की डिस्कस करना चाहते हैं जिस चीज़ की मैं समीक्षा चाहता सदन करे वो चीज़ यह है कि 34 साल क्यों लागे इस कौम को इंसाफ मिलने पर हर एक इंसाफ पसंद आदमी इंतजार करता रहा भी 34 साल न्याय प्रणाली साड़ी फेल होगी टाइम सिर न्याय देने में इदा का की होया। एक बहुत बड़ा फैक्ट अध्यक्ष जी तुहाडे सामने रखागा हालांकि 34 साल में काफ़ी कुछ बदल गया जे आप साइंस की गल करिए काफ़ी डेवलपमेंट हो गई है काफ़ी तरक्की हो गई टैक्निक की गल करिए काफ़ी बुलंदी तक पहुँच गए हैं पर वो बुलंदी किस काम की जनाब जिसमें इंसान तो बढ़े और इंसानियत गिर जाए। 34 साल हो गए अध्यक्ष जी इंसान बहुत बढ़ गए पर इंसानियत बिल्कुल गिर गई अज भी माहौल में कुछ चेंज नहीं आ पाया अज भी आप मुजफ्फरनगर की डिस्कस कर रहे हैं अज भी आप 2002 की उस तो बाद डिस्कस कर रहे हैं तो जो मैं सब तो पहला सबूत थोड़े अगे रख लगे अध्यक्ष जी वो सबूत यह है कि 1984 कतलेआम में जिथे कांग्रेस के मुख्य दोषी है उदे नाल नाल भारतीय जनता पार्टी के 49 अहुदेदारों पर भी FIR की गई है उन्होंने सब के नाम प्रीतम सिंह राम कुमार रामचंद्र रतन लाल ज्ञान लाल चंद्र सैनी प्रदीप कुमार हंसराज बाबू लाल वेद महाबल प्रधान सिंह सुरेश चंद यह सब के उत्ते FIR भी हुई है यह सब से चार्जशीट भी हुई है तो यह सब एक्यूज बना के कोर्ट अगे रखा भी गया यह सब भारतीय जनता पार्टी के अहदेदार से अज तक आप कहते रहे सदन च पहले कई बार डिस्कस हुई कि यह समझौता है जी यह 1984 तो 2002 लगे तो आपस में समझौता है पर अध्यक्ष जी 1984 तो 2002 का समझौता होने तो पहले 1984 वर्सिज 1984 कांग्रेस वर्सिज BJP का समझौता पहले ही हो चुका है। एक मैं FIR का जिक्र करने लगे अध्यक्ष जी इस FIR का नंबर 315/92 है जो 18 जून 1992 में हुई यह BJP के सारे वर्कर्स से हुई जे BJP वाले इस चीज़ को गलत साबित करते हैं क्योंकि FIR का टाइम गुजर चुका है इसको बड़ा कोई सच नहीं है तो ठीक है नहीं तो अच्छ BJP वाले अपना स्टैंड क्लीयर कर एक अध्यक्ष जी अहदेदार का नाम राम कुमार जैन जो BJP के अहदेदार से इन्होंने घर का एड्रैस 87 हरिनगर आश्रम कलोनी है इन्होंने उत्ते FIR हुई 44/46/93 तो बाद स्वर्गीय प्रधानमंत्री अटल बिहारी वाजपेयी जी के पोलिंग स्टेशन भी बड़े उन्होंने लोक सभा चुनाव किस हद तक दोवें पार्टियां जो देश की सत्ता के काबज सन दोवों ने मिलकर यह 50-50 का गेम खेडिया तो यह इंसाफ ना मिले सिख कौम को इंसाफ ना मिले कम्यूनिटी को उसके एफर्ट करते हैं 1998 तो लैके 2004 तक BJP की गौरमेंट रही क्यों नहीं अध्यक्ष जी ये गल करते जी अकाली दल बादल के सिरसा जी मैं पता सी उठ के चले जाएंगे अज सवाल कह रहे जी विधवा कलोनी में बिजली माफ नहीं की गई विधवा कलोनी के बच्चों को नौकरी दी गई मैं उसको इस्तीफा दागा मैं इस सदन का मैंबर होकर इस्तीफा दागा
मैं उसके पहले ये कहना चाहता हूँ कि जरा सी भी शर्म है तो जिस बीजेपी के चुनाव चिन्ह से चुनाव लड़के जीते हो सबसे पहले उस बीजेपी से इस्तीफा दो, क्योंकि ये बीजेपी भी 1984 के कतलेआम में उतनी शामिल है जितनी कांग्रेस शामिल है। सबसे पहले आप वहां से इस्तीफा दो अध्यक्ष जी। इसके बाद किस तरीके से ये जो शिरे ले रहे हैं आज कि मोदी जी की एसआईटी बनी, मोदी जी की एसआईटी पे ये कार्रवाई हो गई, उसके भी फैक्ट आपके सामने रख रहा हूं और सुप्रीम कोर्ट की जजमेंट आपके सामने रख रहा हूं अध्यक्ष जी।